वाहेगुरु जी का खालसा, वाहेगुरु जी की फतेह। गुरु नानक नाम लेवा साध संगत जीओ, हमेशा दास बेनती करता है। अकाल पुरख वाहेगुरु जी ने सारिया नूं जिन्ना भी संसार भरिया पिया है, जो भी रचना उन्होंने बनाई है, जिया जंत बनाए हैं इस संसार दे विच, अंडज जेरज उत्पुज सेतज सारिया नूं वाहेगुरु जी ने आपो अपना मुखड़ा दिता है, शकल सूरत दिती है, आकार दिते हैं। आपो अपनी शकलां मूर्तां लैके दुनिया के जीव इस संसार विच यात्रा करते हैं, घूम फिर रहे हैं। तो मन भी अकाल पुरख जी ने सारिया नूं आपो अपने दे दिते हैं। आपो अपने मनां दे नाल कोई वाहेगुरु जी नाल जुड़िया होया है, जड़े वाहेगुरु जी नाल अकाल पुरख जी नाल वाहेगुरु जी नाल जुड़े हुए हैं, उन्हां दीआं सोचां अपने सतगुरां दे पवित्र चरणों के विच जुड़िया रहिंदियां हन। वो आग्या अनुसार हुक्म अनुसार उस गल नूं मनदे हन जो जप जी साहिब जी दे विच सतगुरां ने हुक्म कीते हन। हुक्म रजाई चलना नानक लिखिया नाल, वो मनदे हन। हुक्म मन्या होवै परवान ता खसमै का महल पाए सी। हुक्म विच रह के सतगुरां दे जो जिंदगी मिली है, जिहड़ी चार दिनां दी जिंदगी है, नानक दुनिया चार दिहाड़े, सुख कीते दुख होई, दुख दारू सुख रोग पया, जा सुख ताम न होई। आपो अपनियां शकलां सूरतां मूरतां दे नाल संसार विचर रहा है। आपो अपने मना अनुसार सोचा सोच रहा है। बिना अकाल पुरख वाहेगुरु जी के नाम तो जिंदगी एवें लंघ रही है, साह ते बंदा लैंदा है, रात दिन श्वास चल रहे हैं। जदों दा माता ने जन्म देने वाली मां ने जदों दा ढिड तों इस जी नूं बाहर भेजिया है, लागत पवन खसम बिसराया, जदों दी दुनिया दी हवा लगी है मुड़ के कंट्रोल नहीं होया, काबू विच नहीं आया यह मन, दुनिया नाल ही जुड़दा गया है, जुड़दा गया है, जुड़दा गया है, जुड़दा गया है। बचपन में लंघ गया, जवानी में लंघ गई, बुढ़ेपा भी आ गया, उदों तक भी दुनिया नाल ही जुड़िया रहिंदा है। दुनिया सुपना है, सुपने विच जिन्ना कुछ मर्जी तक लो, जाग जदों आउंदी है कुछ भी पल्ले नहीं हुंदा। कोई वो टुटी मंजी हुंदी है, कोई वो बिस्तरा हुंदा है, कोई वो थां हुंदी है जिथे बंदा सुत्ता पिया है। सुपने दीयां चीजां, सुपने दे दृश्य, सुपने दे आनंद सारे चले जाते हैं, कुछ भी हाथ विच नहीं आता। वही वो हाल बंदे दी जिंदगी दा है। जिंदगी भी एक सुपना है, जदों अखां बंद हो जांदियां हन, बुलावा आ जाता है अकाल पुरख वाहिगुरु जी का, जो कुछ सुपने विच देख रहा सी, जो कुछ सुपने दे विच इनू मिलिया होया सी, सारा कुछ खुस जाता है, चला जाता है। धन
ਉਹ ਮਨ ਹਨ ਜਿਹੜੇ ਆਪਣੇ ਗੁਰੂ ਦੇ ਨਾਲ ਰਹਿੰਦੇ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਮੰਨਦੇ ਹਨ। ਇਹ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਧੰਨ ਉਹ ਮਨ ਹਨ ਜੋ ਕੀਰਤਨ ਕਰਦੇ ਹਨ, ਗੁਰਬਾਣੀ ਪੜ੍ਹਦੇ ਹਨ, ਗੁਰੂ ਗੁਰੂ ਜਪਦੇ ਹਨ, ਆਪਣੇ ਮਨ ਨੂੰ ਕਹਿੰਦੇ ਹਨ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀਂ ਹੋਰ। ਉਹਨਾਂ ਦੇ ਧੰਨ ਭਾਗ ਹਨ ਜਿਨ੍ਹਾਂ 'ਤੇ ਇਹ ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ ਸਤਿਗੁਰਾਂ ਦੀ। ਧੰਨ ਗੁਰੂ ਨਾਨਕ ਸਾਹਿਬ ਸਾਰਿਆਂ ਤੋਂ ਵੱਡੇ ਹਨ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਲਯੁੱਗ ਦਾ ਸਮਾਂ ਹੈ, ਨਾ ਅਸੀਂ ਸਤਿਯੁੱਗ ਦੇ ਹਾਂ, ਨਾ ਤ੍ਰੇਤੇ ਦੇ, ਨਾ ਦੁਆਪਰ ਦੇ। ਸਾਡਾ ਜਨਮ ਜਿਹੜਾ ਹੈ ਉਹ ਕਲਯੁੱਗ ਵਿੱਚ ਹੋਇਆ ਹੈ, ਅਤੇ ਕਲਯੁੱਗ ਮਹਿ ਘੋਰ ਅੰਧਾਰ ਹੈ, ਮਨਮੁੱਖ ਰਹੋ ਨਾ ਕੋਈ। ਕਲਯੁੱਗ ਵਿੱਚ ਵਿਸ਼ਿਆਂ ਵਿਕਾਰਾਂ ਦਾ, ਪਾਪਾਂ ਦਾ, ਅਪਰਾਧਾਂ ਦਾ ਘੋਰ ਅੰਧਕਾਰ ਹੈ, ਅੰਧੇਰਾ ਹੈ। ਇਸ ਹਨੇਰੇ ਵਿੱਚ ਚਾਨਣਾ ਚਾਹੀਦਾ ਹੈ, ਅਤੇ ਚਾਨਣਾ ਹੈ ਸਿਰਫ ਗੁਰਬਾਣੀ ਦਾ। ਸਤਿਗੁਰਾਂ ਦੇ ਹੁਕਮ ਹਨ ਗੁਰਬਾਣੀ ਇਸ ਜਗ ਮਹਿ ਚਾਨਣ। ਜਿਵੇਂ ਜਿਵੇਂ ਗੁਰਬਾਣੀ, ਗੁਰਸਿੱਖ ਜੋ ਵੀ ਗੁਰੂ ਦੇ ਪਿਆਰੇ ਗੁਰਬਾਣੀ ਨੂੰ ਪੜ੍ਹਦੇ ਹਨ, ਉਹਨਾਂ ਨੂੰ ਸਮਝ ਪੈ ਜਾਂਦੀ ਹੈ, ਉਹਨਾਂ ਨੂੰ ਚਾਨਣਾ ਮਿਲ ਜਾਂਦਾ ਹੈ, ਇਹ ਚੰਗਾ ਹੈ, ਇਹ ਮਾੜਾ ਹੈ, ਇਹ ਟੋਆ ਹੈ, ਇਹ ਟਿੱਬਾ ਹੈ, ਉਹਨਾਂ ਨੂੰ ਸੋਝੀ ਆ ਜਾਂਦੀ ਹੈ। ਗੁਰਬਾਣੀ ਹਮੇਸ਼ਾ ਆਪ ਜੀ ਸਰਵਣ ਕਰਦੇ ਰਹਿੰਦੇ ਹੋ ਫਰੀਦਾ, ਇਕਨਾਂ ਨੂੰ ਸਭ ਸੋਝੀ ਆਈ। ਇੱਕ ਫਿਰਦੇ ਵੇ ਪ੍ਰਵਾਹ, ਕਈਆਂ ਨੂੰ ਸੋਝੀ ਆ ਜਾਂਦੀ ਹੈ, ਉਹ ਜਪਦੇ ਹਨ ਸਤਨਾਮ ਸ੍ਰੀ ਵਾਹਿਗੁਰੂ, ਉਹ ਆਪਣੇ ਸਾਹਾਂ ਨੂੰ, ਸਵਾਸਾਂ ਨੂੰ ਬਿਰਥਾ ਨਹੀਂ ਜਾਣ ਦਿੱਤੇ, ਐਵੇਂ ਨਹੀਂ ਜਾਣ ਦਿੰਦੇ, ਕਿਉਂਕਿ ਇਹ ਸਾਹ ਮੁੱਲ ਨਹੀਂ ਮਿਲਦੇ, ਅਤੇ ਨਾ ਇਹਨਾਂ ਵਿੱਚ ਕੋਈ ਜਿੰਨੀ ਜ਼ਿੰਦਗੀ ਮਿਲੀ ਹੈ, ਨਾ ਕੋਈ ਘਾਟਾ ਵਾਧਾ ਹੁੰਦਾ ਹੈ। ਮਨ ਕਾਲੇ ਸਭ ਦਿਵਸ ਸਾਸ, ਨਹਿ ਵੱਢਣ ਕੱਟਣ ਤਿਲ ਸਾਰ, ਇਹਨਾਂ ਵਿੱਚ ਕੋਈ ਘਾਟਾ ਵਾਧਾ ਨਹੀਂ ਹੋ ਸਕਦਾ। ਜਿੰਨੀ ਆਰਬਲਾ ਮਾਲਕ ਨੇ ਲਿਖੀ ਹੈ ਅਕਾਲ ਪੁਰਖ ਜੀ ਨੇ, ਉਹਨੀ ਭੋਗ ਕੇ ਬੰਦਾ ਫਿਰ ਵਾਪਸ ਚਲਾ ਜਾਂਦਾ ਹੈ। ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ ਉਹ ਆਪਣੇ ਸਾਹਾਂ ਦੀ ਕਦਰ ਕਰਦੇ ਹਨ, ਉਹ ਗੁਰੂ ਸਾਹਿਬ ਜੀ ਦੇ ਬਚਨ ਮੰਨਦੇ ਹਨ, ਸਾਸ ਸਾਸ ਸਿਮਰੋ ਗੋਬਿੰਦ, ਉਹ ਮੰਨਦੇ ਹਨ ਗੁਰਬਾਣੀ ਨੂੰ, ਨਿਤ ਜਪੀਏ ਸਾਸ ਗਿਰਾ ਸੁਣਾਓ ਪਰਵਤਗਾਰ ਦਾ, ਉਹ ਮੰਨਦੇ ਹਨ ਗੁਰਬਾਣੀ ਨੂੰ, ਸੰਭਾਲੇ ਸਾਹਿਬ ਸਾਹਿਬ ਬਿਰਥਾ ਕੋਈ ਨਾ ਜਾਏ, ਜੇ ਆਵੇ ਤੁਦ ਆਏ, ਜਿਹੜਾ ਸਾਹ ਵੀ ਆਵੇ ਉਹਦੇ ਨਾਲ ਹੀ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਜੀ। ਮਨ ਜੋੜੋ ਗੁਰੂ ਸਾਹਿਬ ਜੀ ਦੇ, ਧੰਨ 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 ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ, ਪਵਿੱਤਰ ਗੁਰਬਾਣੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਸ ਵੇਲੇ ਚਾਨਣਾ ਬਖਸ਼ਿਸ਼ ਕਰਦੀ ਹੈ ਸਾਰਿਆਂ ਜੀਆਂ ਨੂੰ।
जड़ा जड़ा इस चानने दे विच आ जांदा है ओदी जिंदगी सफर सफल सफल हो जांदी है, सफल हो जांदी है। क्रम करना ओदी जिंदगी सफली हो जांदी है। आ दुनिया दी यात्रा है, हर कोई यात्रा करना आया होया है, जिवें यात्रा करन जाईदा है, यात्रा करके मुड़ के अपने घर आ जाईदा है। असां भी अपने घर एक दिन चले जाना है, ऐ दुनिया दी यात्रा करके, संसार दी यात्रा करके। पर यह यात्रा सफल तो होवेगी, सफल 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 पई यात्रा, यात्रा आवन जान रहे मिले साधा यात्रा। जी यात्रा समझो इस दुनिया दी जर्नी नूं, तां मन अपने आप फिर उंगल फड़ी रखता है अपने सतगुरु जी दी, जो गुरु कहिंदे हन ओह संसार चलता है। गुर कहे आसाकार कमावो हो, गुर की करणी काहे तावो हो। बिना नाम तो मंगते चंगे हन, अपना ढिड भरन वास्ते मंगते भी रहिंदे हन, ते मालक अगे हाथ भी जोड़ी रखते हैं, बाबा जी सानू देओ, वाहिगुरु जी साढ़े कृपा करो। दुनिया दा राज भाग भी कोल होवे, जे परमेश्वर जी याद ना रहन, वाहिगुरु जी याद ना रहन, तां ओ राज भाग भी बिरथ है। आओ मन जोड़ो, अंग है 196 धन साहिब सतगुरु जी। गुरु ग्रंथ साहिब महाराज जी की पवित्र पावन गुरबाणी का प्यारे गुरबाणी नू नहीं भुलना, जै तन बाणी विसर जाए, ज्यों पक्का रोगी बिल लाए। जदों रोग लग जाते ने, कई रोग पक्के हो जाते ने, फोड़े फिंसियां बड़े लम्मे लम्मे रोग लग जाते ने इस बॉडी नू, इस देह नू, इस तन नू, जिहड़े मगरों ही नहीं लैंदे। रात भी हाय हाय करदियां लंघ जाती है, दिन भी हाय हाय करदियां लंघ जाता है, साह भी औखे आउंदे हन, क्योंकि बीमारियां ने कब्जा कर लिया। एक 196 अंग है, धन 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 साहिब सतगुरु जी। गुरु ग्रंथ साहिब महाराज जी की पवित्र पावन गुरबाणी का गौड़ी महला पंजवां। गौड़ी महला पंजवां, गौड़ी राग है महला पंजवां। धन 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 साहिब सतगुरु, गुरु अर्जन देव महाराज पंजवें पातशाह जी की पवित्र पावन गुरबाणी है। बड़ी कृपा कीती है पंजवें पातशाह साहिब सतगुरु गुरु अर्जन देव सच्चे पातशाह महाराज जी ने। सन 2021 चल रहा है, बहुत नजदीक है। शहीदां दे सरताज तन तन साहिब सतगुरु गुरु अर्जन देव महाराज जी का शहीदी गुरपुरब वाहिगुरु। धन हो तुसी सतगुरु जी, धन हो, धन हो, धन हो तुसी सतगुरु जी, धन हो। गौड़ी महला पंजवां, बिखरा ते अंधला पारी, बिखराज
ते अंधला पारी बंदा दुनिया दे विच आके विकारां विच पै जांदा है भैड़ियां कम्मां विच पै जांदा है काम क्रोध लोभ मोह अहंकार दे कई अनुसार जिंदगी बतीत करता है अखां दा तकना बदल लैंदा है कन्नां दा सुनना बदल लैंदा है हत्थां नाल किरत करनी सी ਉਹ ਵੀ ਬਦਲ ਲੈਂਦਾ ਹੈ ਪੈਰਾਂ ਨਾਲ ਗੁਰੂ ਦੇ ਰਾਹ ਚੱਲ ਕੇ ਜਾਣਾ ਸੀ ਉਹ ਚੱਲਣਾ ਵੀ ਬਦਲ ਲੈਂਦਾ ਹੈ ਇਹ ਮਨ ਜਿਹੜਾ ਹੈ ਜਿਹੜਾ ਇਸ ਬੰਦੇ ਦੇ ਵਿੱਚ ਹੈ ਜਿਹੜਾ ਪਰੇਸ਼ਾਨੀਆਂ ਦੇ ਵਿੱਚ ਫਿਰਦਾ ਹੈ ਦੁੱਖਾਂ ਵਿੱਚ ਫਿਰ ਰਿਹਾ ਹੈ ਹਾਏ ਹਾਏ ਕਰੇ ਦਿਨ ਰਾਤ ਇਹਨੂੰ ਕਿਹਾ ਸੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ ਪਰੇਸ਼ਾਨੀ ਵਿੱਚ ਨਾ ਫਿਰਿਆ ਕਰ ਆਪਣੇ ਦਿਲ ਵਿੱਚ ਆਪਣੇ ਵਾਹਿਗੁਰੂ ਨੂੰ ਖੋਜਿਆ ਕਰ ਲੱਭਿਆ ਕਰ ਪਰ ਇਹ ਤੇ ਬਾਹਰ ਹੀ ਢੂੰਡਣ ਲੱਗ ਪਿਆ ਸਭ ਕੁਛ ਘਰ ਮੈਂ ਬਾਹਰ ਨਾਹੀ ਬਾਹਰ ਟੋਲੇ ਸੋ ਭਰਮ ਭੁਲਾਹੀ ਦੁਨੀਆਂ ਵਿੱਚ ਆ ਕੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਅੰਨਾ ਹੋ ਗਿਆ ਮਾਇਆ ਵੀ ਮਾਇਆ ਨੇ ਵੀ ਐਸੀ ਰੱਸੀ ਪਾ ਲਈ ਜਾਂ ਰੱਸਾ ਪਾ ਲਿਆ ਲਪੇਟ ਲਿਆ ਰਾਤ ਦਿਨ ਇੱਕ ਇੱਕ ਸਾਹ ਵੀ ਘੱਟ ਲੱਗਦਾ ਹੈ ਪਰ ਮਾਇਆ ਬਹੁਤੀ ਚੇਤੇ ਰਹਿੰਦੀ ਹੈ ਸਾਹ ਵੀ ਥੋੜ੍ਹੇ ਲੱਗਦੇ ਹਨ ਜਿੰਨੀ ਯਾਦ ਮਾਇਆ ਦੀ ਹੈ ਮਾਇਆ ਧਾਰੀ ਧਾਰੀ ਧਾਰਨਾ ਤੇ ਧਰਨੀ ਸੀ ਵਾਹਿਗੁਰੂ ਜੀ ਦੇ ਅਕਾਲ ਪੁਰਖ ਜੀ ਦੇ ਪ੍ਰੇਮ ਦੀ ਨਾਮ ਦੀ ਪਰ ਧਾਰਨਾ ਧਾਰ ਲਈ ਮਾਇਆ ਦੀ ਵੈਲਥ ਦੀ ਮਨੀ ਦੀ ਆ ਜਿਹੜਾ ਦੁਨੀਆਂ ਦਾ ਜਾਲ ਹੈ ਮਾਇਆ ਧਾਰੀਆ ਤਾਂ ਅੰਨਾ ਬੋਲਾ ਸ਼ਬਦ ਨਾ ਸੁਣੇ ਬਹੁ ਰੋਲ ਕਚੋਲਾ ਪਾ ਲਿਆ ਜ਼ਿੰਦਗੀ ਦੇ ਵਿੱਚ ਨਾ ਰਾਤੀ ਚੈਨ ਨਾ ਦਿਨੇ ਚੈਨ ਨਾ ਸਵੇਰੇ ਚੈਨ ਨਾ ਸ਼ਾਂਤੀ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਭੁੱਲ ਗਿਆ ਗੁਰਬਾਣੀ ਭੁੱਲ ਗਈ ਅੰਮ੍ਰਿਤ ਵੇਲੇ ਦਾ ਜਾਗਣਾ ਭੁੱਲ ਗਿਆ ਉੱਠ ਕੇ ਨਾਮ ਜਪਣਾ ਭੁੱਲ ਗਿਆ ਰਹਿਣ ਗਵਾਈ ਸੋਏ ਕਹਿ ਦਿਵਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਅੰਨਾ ਹੋ ਗਿਆ ਅੱਖਾਂ ਤੇ ਹੁੰਦਿਆਂ ਹੋਇਆਂ ਵੀ ਆਪਣੇ ਗੁਰੂ ਵੱਲੋਂ ਅਕਾਲ ਪੁਰਖ ਜੀ ਵੱਲੋਂ ਵਾਹਿਗੁਰੂ ਜੀ ਵੱਲੋਂ ਅੰਧਲਾ ਹੋ ਗਿਆ ਜਿਨ੍ਹਾਂ ਨੂੰ ਸੋਝੀ ਆ ਗਈ ਉਹਨਾਂ ਨੇ ਫਰਮਾ ਦਿੱਤਾ ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ ਬਿਖੈਰਾਜ ਤੇ ਅੰਧਲਾ ਪਾਰੀ ਸਤਿਗੁਰੂ ਜੀ ਫਰਮਾਉਂਦੇ ਹਨ ਦੁਨੀਆਂ ਦਾ ਰਾਜ ਵੀ ਕੋਲ ਹੋਵੇ ਪਰ ਜੇ ਮਨ ਵਿਕਾਰੀ ਹੋ ਜਾਵੇ ਤਾਂ ਨਾਮ ਨਹੀਂ ਜਪ ਸਕਦਾ ਵਾਹਿਗੁਰੂ ਨਹੀਂ ਸੋਝਦੇ ਦਿਸਦੇ ਕਈ ਵਾਰੀ ਅੰਧਲਾ ਬੰਦਾ ਮੰਗ ਰਿਹਾ ਹੁੰਦਾ ਹੈ ਉਹ ਦੁਨੀਆਂ ਦਾ ਪਦਾਰਥ ਵੀ ਬਾਟਾ ਲੈ ਕੇ ਠੂਠਾ ਲੈ ਕੇ ਕੋਈ ਭਾਂਡਾ ਲੈ ਕੇ ਮੰਗਦਾ ਰਹਿੰਦਾ ਹੈ ਪਰਮਾਤਮਾ ਨਾਲ ਵੀ ਜੁੜਿਆ ਰਹਿੰਦਾ ਹੈ
उस राज नालों ओ मंगन वाला भिखारी भी भला है जिनू वाहिगुरु चेते हैं, अकाल पुरख जी चेते हैं। तन तन गुरु अर्जन देव महाराज जी से द ब्लाइंड बैगर, द ब्लाइंड बैगर इज बेटर ऑफ दैन। उस राज भाग नालों द ब्लाइंड बैगर इज बेटर ऑफ दैन। द विशस किंग, द ब्लाइंड बैगर इज बेटर ऑफ दैन द विशस किंग। दुख लागे राम नाम चितारी, दुख लागे राम नाम चितारी। विकार करन करके, पाप करन करके, बुरे कर्म करन करके जदों ए मन फस जांदा है, बंदा बंदी फस जांदे हन, उदों फिर रब नूं याद करदे हन। दुख लागे राम नाम चितारी, वाहिगुरु। ਉਦੋਂ ਜਿਹਨੇ ਕਦੀ ਨਹੀਂ ਵੀ ਜਪਿਆ ਉਹ ਵੀ ਜਪਦਾ ਹੈ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਕਿਰਪਾ ਕਰੋ, ਇਹ ਮੇਰੇ ਦੁੱਖ ਦੂਰ ਕਰ ਦਿਓ। ਸਤਿਗੁਰੂ ਜੀ ਕਹਿੰਦੇ ਹਨ, ਪਹਿਲੋਂ ਕਿਉਂ ਨਹੀਂ ਤੂੰ ਨਾਮ ਜਪਦਾ, ਦੁੱਖ ਤੇਰੇ ਅੱਗੇ ਆਵੇ ਕਿਉਂ? ਪਹਿਲੋਂ ਦੇ ਜੇ ਚੇਤੀ ਹੈ ਤਾਂ ਕਾਇਤ ਮਿਲੇ ਸਜਾਏ। ਜੇ ਪਹਿਲਾਂ ਹੀ ਤੂੰ ਜਪਦਾ ਰਹਿੰਦਾ ਸਤਨਾਮ ਸ੍ਰੀ ਵਾਹਿਗੁਰੂ, ਪਹਿਲੇ ਚੰਗੇ ਕਰਮ ਕਰਦਾ ਤੇ ਦੁੱਖ ਤੇਰੇ ਅੱਗੇ ਕਿਉਂ ਆਉਂਦੇ? ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ, ਇਹ ਦੁੱਖਾਂ ਦੀਆਂ ਸਜਾਵਾਂ ਕਿਉਂ ਮਿਲਦੀਆਂ? ਦੁੱਖ ਲਾਗੇ ਰਾਮ ਨਾਮ ਚਿਤਾਰੀ, ਜਦੋਂ ਦੁੱਖ ਲੱਗਦੇ ਨੇ ਫਿਰ ਬੰਦਾ ਰਾਮ ਰਾਮ ਕਰਦਾ ਹੈ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੇਵ ਪੰਜਵੇਂ ਪਾਤਸ਼ਾਹ ਸਤਿਗੁਰੂ ਜੀ ਸੇਵ ਓਵਰਕਮ ਬਾਏ ਪੇਨ ਦ ਬਲਾਈਂਡ ਮੈਨ ਇਨਵੋਕਸ ਦ ਗੋਡਸ ਨੇਮ। ਤੇਰੇ ਦਾ ਕੋ ਤੁਹੀ ਵਡਿਆਈ, ਵਾਹਿਗੁਰੂ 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 ਤੇਰੇ ਦਾਸ ਕੋ ਤੁਹੀ ਵਡਿਆਈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਸ਼ਹੀਦੀ ਪੁਰਬ ਸਨ 2020 ਜੂਨ ਦੇ ਵਿੱਚ ਸੰਗਤਾਂ ਮਨਾ ਰਹੀਆਂ ਹਨ, ਆਪਾਂ ਸਾਰੇ ਮਨਾ ਰਹੇ ਹਾਂ। ਧੰਨ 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 ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਗਏ ਹਨ, ਇਹ ਗੁਰਬਾਣੀ ਦੀ ਦਾਤ ਸਾਨੂੰ ਬਖਸ਼ਿਸ਼ ਕਰ ਗਏ ਹਨ, ਜਿਹਦੇ ਨਾਲ ਇਸ ਅੰਧਕਾਰ ਵਿੱਚ ਹਨੇਰੇ ਵਿੱਚ ਸਾਨੂੰ ਚਾਨਣਾ ਮਿਲ ਜਾਂਦਾ ਹੈ, ਸਾਡੇ ਮਨ ਦਾ ਭਲਾ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਰਹਿੰਦੇ ਗੁਰਦਰੀਆ ਵਿੱਚ, ਮੀਨ ਕੁਲੀਨ ਹੇਤ ਨਿਰਵਾਣੀ, ਗੁਰੂ ਅਰਜਨ ਵਿਟਹੋਂ ਕੁਰਬਾਣੀ। 2021 ਦੇ ਵਿੱਚ ਇਹ ਜੂਨ ਦਾ ਮਹੀਨਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪੁਰਬ ਆ ਰਿਹਾ ਹੈ।
मन जोड़िया करो तन। गुरु अर्जन देव महाराज जी ने जो सिख्या दिती है, कृपा कीती है, बख्शिश कीती है, रहमत कीती है, तरस कीता है साडे ते। तेरे दास को तू ही वड्याई। सतगुरु जी फरमाते हैं, अकाल पुरख वाहेगुरु जी तुहाडे दास वास्ते परलोक दे विच इज्जत पत जिहड़ी है ਉਹ ਤੁਹਾਡੀ ਵਡਿਆਈ ਕਰਨੀ ਹੈ। ਜੇ ਅਸੀਂ ਵਡਿਆਈ ਕਰਾਂਗੇ ਵਾਹਿਗੁਰੂ ਜੀ, ਸਾਡਾ ਮਨ ਪਾਪਾਂ ਅਪਰਾਧਾਂ ਤੋਂ ਬੁਰਿਆਂ ਕੰਮਾਂ ਤੋਂ ਬਚਿਆ ਰਹੇਗਾ, ਤੁਹਾਡੇ ਚਰਨਾਂ ਦੇ ਨਾਲ ਜੁੜਿਆ ਰਹੇਗਾ, ਪ੍ਰੋਟੈਕਸ਼ਨ ਹੋਵੇਗੀ ਤੁਹਾਡੇ ਨਾਮ ਦੀ, ਜਿਸ ਕਰਕੇ ਬਚੇ ਰਵਾਂਗੇ। ਸਾਡੀ ਜ਼ਿੰਦਗੀ ਜਿਹੜੀ ਹੈ ਚਾਰ ਦਿਨਾਂ ਦੀ ਸੌਖੀ ਲੰਘ ਜਾਵੇਗੀ, ਚੰਗੀ ਲੰਘ ਜਾਵੇਗੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੇਸ, ਵਾਹਿਗੁਰੂ ਜੀ ਯੂ ਆਰ ਦਾ ਗਲੋਰੀਅਸ, ਯੂ ਆਰ ਦਾ ਗਲੋਰੀਅਸ ਗ੍ਰੇਟਨੈਸ ਆਫ ਯੂਅਰ ਸਲੇਵ। ਤੁਹਾਡੀ ਸੰਗਤ ਕਰਨ ਕਰਕੇ ਦਰਗਾਹ ਦੇ ਵਿੱਚ ਵੀ ਸੁੱਖ ਮਿਲੇਗਾ, ਇੱਥੇ ਵੀ ਸੁੱਖ ਹੀ ਸੁੱਖ ਹੈ, ਮਨ ਨੂੰ ਸ਼ਾਂਤੀ ਹੀ ਸ਼ਾਂਤੀ ਹੈ। ਸਾਂਤ ਪਾਈ ਗੁਰ ਸਤਿਗੁਰ ਪੂਰੇ, ਸੁੱਖ ਉਪਜੇ ਬਾਜੇ ਅਨਹਦ ਤੂਰੇ। ਤੇਰੇ ਦਾਸ ਕੋ ਤੁਸੀਂ ਵਡਿਆਈ, ਯੂ ਆਰ ਦਾ ਗਲੋਰੀਅਸ ਗ੍ਰੇਟਨੈਸ ਆਫ ਯੂਅਰ ਸਲੇਵ। ਮਗਨ ਨਰਕ ਲੈ ਜਾਈ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਰੱਬ ਦਾ ਰੂਪ ਹੋ, ਸੰਗਤ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਵੱਸਦੇ ਹਨ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਜੇ ਸੰਗਤ ਕਿਰਪਾ ਕਰ ਦੇਵੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਵੀ ਦਇਆ ਕਰ ਦਿੰਦੇ ਹਨ, ਕਿਰਪਾ ਕਰ ਦਿੰਦੇ ਹਨ, ਰਹਿਮਤ ਕਰ ਦਿੰਦੇ ਹਨ। ਦਾਸ ਦਿਲਬਾਗ ਸਿੰਘ ਪਾਸੋਂ ਪਵਿੱਤਰ ਪਾਵਨ ਗੁਰਬਾਣੀ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪੜ੍ਹਦੇ ਹਾਂ, ਅੰਗਰੇਜ਼ੀ ਦੇ ਸੈਂਟੈਂਸ ਪੜ੍ਹਦੇ ਹਾਂ, ਕਈ ਭੁੱਲਾਂ ਹੋ ਜਾਂਦੀਆਂ ਹਨ, ਮੈਂ ਭੁੱਲਣ ਹਾਰ ਹਾਂ, ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਇੱਕ ਅੱਖਰ ਵੀ ਮਨ ਵਿੱਚ ਵੱਸ ਜਾਵੇ, ਸਤਿਗੁਰਾਂ ਦੇ ਹੁਕਮ ਹਨ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ, ਨਿਹਾਲ ਹੋ ਜਾਈਦਾ ਹੈ। ਗੁਰਬਾਣੀ ਪੜ੍ਹਿਆ ਕਰੋ, ਸੁਣਿਆ ਕਰੋ, ਆਪਣੇ ਮਨ ਨੂੰ ਆਖਿਆ ਕਰੋ, ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਹਨ, ਜਪ ਮਨ ਸਤਨਾਮ ਸਦਾ ਸਤਨਾਮ। ਸਾਰਿਆਂ ਦੇ ਕੋਲ ਆਪੋ ਆਪਣੇ ਮਨ ਹਨ, ਅਕਾਲ ਪੁਰਖ ਜੀ ਦੇ ਦਿੱਤੇ ਹੋਏ, ਆਪੋ ਆਪਣੇ ਮਨਾਂ ਨੂੰ ਆਖਿਆ ਕਰੋ, ਗੁਰੂ ਸਾਹਿਬ ਦੇ ਹੁਕਮ ਯਾਦ ਕਰਿਆ ਕਰੋ। ਨਾਨਕ ਮਨ ਹੀ ਕੋ ਮਨ ਮਾਰਸੀ, ਮਨ ਨੂੰ ਮਨ ਨੇ ਮਾਰਨਾ ਹੈ। ਜਿਹੜਾ ਮਨ ਵਧੀਆਂ ਕਰਦਾ ਹੈ ਉਹੀ ਆਖਣ ਲੱਗ ਪੈਂਦਾ ਹੈ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।